ਲਓ ਜੀ, ਆਪਾਂ ਅੱਜ ਕਨੈਕਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਸਟਾਰਟਿੰਗ ਵਾਲੀ ਤਾਰ ਲਾ ਦਿੰਦੇ ਹਾਂ ਅੰਦਰਲੇ ਕਬੀਲਾਂ ਦੇ ਵਿੱਚ। ਠੀਕ ਆ ਜੀ, ਇਹ ਅੰਦਰਲੇ ਪਾਸੇ ਆਪਾਂ ਵਾਈਟ ਰੰਗ ਦੀ ਸਟਾਰਟਿੰਗ ਵਾਲੀ ਤਾਰ ਲਾਤੀ। ਇਹ ਹੈਗੀਆਂ ਸਟਾਰਟਿੰਗ ਵਾਲੀਆਂ ਤਾਰਾਂ। ਠੀਕ ਆ ਜੀ, ਆਹ ਆਪਣੀਆਂ ਹੈਗੀਆਂ ਰਨਿੰਗ ਵਾਲੀਆਂ ਤਾਰਾਂ, ਯਾਨੀ ਕਿ ਇਹ ਆਪਾਂ ਰਨਿੰਗ ਵਾਲੀਆਂ ਤਾਰਾਂ ਲਾਤੀਆਂ। ਠੀਕ ਆ, ਅਤੇ ਇੱਕ ਸਾਈਡ 'ਤੇ ਦੂਜੀ ਸਾਈਡ 'ਤੇ ਆਪਾਂ ਮਤਲਬ ਕਿ ਰਨਿੰਗ ਵਾਲੀ ਤਾਰ ਲਾਤੀ। ਠੀਕ ਹੈ ਜੀ, ਅਤੇ ਇਹ ਸਾਡਾ ਕੰਮ ਫਾਈਨਲ ਹੋ ਚੁੱਕਿਆ। ਬਾਹਰਲੀ ਵਾਈਂਡਿੰਗ ਹੈਗੀ ਰਨਿੰਗ ਦੀ, ਅੰਦਰਲੀ ਹੈਗੀ ਸਟਾਰਟਿੰਗ 2 ਵਾਈਟ ਤਾਰਾਂ। ਸਾਡੀ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਦਾ। ਧੰਨਵਾਦ। ਓਕੇ।